सतगुरां दी पावन कथा धन धन गुरु ग्रंथ साहिब महाराज 23 अंग संपूर्ण हो गए 24 अंग दा पहला शब्द पर आरंभ है। सो महाराज बख्शिश कर रहे ने जिस प्रकार 26 शब्द श्रवण कर चुके हैं हुण तक दूर दुराडे बैठिया हुई संगतां 3 लाख दे करीब साइट खोल के बैठे प्रेमी 2 लाख दे करीब रेडियो हम सफर दे स्रोते गीत संगीत दे स्रोते सो इस तरीके नाल जिथे 3.25 लाख साइट खुली उथे 2-3-4 मैंबर अगे कथा श्रवण करते हैं। सो महाराज जी बख्शे दा सदका 10 लाख दे करीब प्रेमी ये कथा श्रवण कर रहे ने। सो गुरु साहब जी की कृपा हुई है, गुरु नानक साहब ने सृष्टि नूं तारन लई मनुख नूं सोझी पाउण लई ये पावन कथा गुरु साहब की धुर की बाणी की कथा शब्द की विचार मनुख के अंदर सोझी पाउण लई लोक परलोक सवारन लई सतगुरु महाराज आप त्रुटे हन कृपा की है। गुरु ग्रंथ साहिब महाराज ने गुरता गद्दी दे मालक विराजमान हन, सतगुरु महाराज की हजूरी विच सद के संगतां आनंद माण रही ने। शाम के समय ते गुरु नानक प्रकाश विच धन गुरु नानक देव जी की पावन कथा अवतार तो लैके बाल लीला श्री सुल्तानपुर साहब मोदी खाने विच महाराज संगतां नूं तार रहे हन। सो लगभग 30 घंटिया की सीडी रिलीज हो चुकी सवेर की कथा की, 30 घंटिया की लगभग सीडी जो कल नूं संगतां च वंडी जाएगी शाम की कथा की। सो इस तरह संगतां विच परिवारां विच बच्चियां विच श्रवण करके गुरु साहब प्रति प्रीत पैदा हुंदी प्यार पैदा हुंदा है। गुरु नानक देव जी किड्डे परोपकारी नाम जपाउण वाले संसार नूं तारन वाले गरीबां दे मददगार लोड़वंदां नूं कपड़ा देण वाले रोटी देण वाले नाम जपा के संसार तों तारन वाले सतगुरु धन गुरु नानक देव जी महाराज बख्शिश कर रहे ने अपने ते 24 अंग तो प्रारंभ हुंदी है कथा। अज श्री राग महला पहला घर तीजा। श्री राग दे विच पहले पातशाह गुरु नानक देव जी घर तीजा, तीसरा घर सुरतार तो भाव 16 मात्रा विच 3 ताला विच गाउणा शब्द है। सतगुरु महाराज ने कृपा की है, एक काजी ने आके सतगुरु महाराज नूं बेनती की है कि मेरे ते कृपा करो, मैनू इहो जिहा ढंग दसो, असी पिंड विच अपना खेतीबाड़ी आदि का कार्ज करदे हां, मैनू पता चलिया कि आप जी बहुत संगतां नूं तार चुके हो उपदेश दे के, असी कम कार वाले बंदे खेती दे ढंग तरीके नाल ही उपदेश मिले तां अच्छा है, जिस ते खुदा की प्राप्ति होवे मन नूं शांति होवे। सो सतगुरु महाराज सच्चे पातशाह इस प्रकार बख्शिश करते हैं जो महाराज ने उत्तर दिता है, अमल कर धरती बीज शब्दो कर। महाराज कहने बुद्धि नूं जिहड़ी है ना अपनी बुद्धि अंदर इंसान दी, इहनूं राग अते द्वैष रूप मैल तों आ तो भाव हुंदा रहित करना। बुद्धि रूप धरती नूं राग अते द्वैष राग हुंदे ये अक्खर गुरु ग्रंथ साहिब दे विच शाम दी कथा विच बहुत वारी आउणा राग ते द्वैष, इहनूं पका लो अच्छी तरह कि राग हुंदा बिना कारण ही किसे नाल प्रेम करना, द्वैष हुंदी है बिना ही कारण तों किसे नाल ईरखा करनी। ये एक मैल है मन दे अंदर, दोष है बुद्धि विच, कोई बंदे ने कुछ कहा भी नहीं बस एवें नफरत जी हो जानी देख के, जां एवें देख करके
ਉਹਨੂੰ ਚੰਗਾ ਜਿਹਾ ਸਮਝੀ ਜਾਣਾ, ਇੱਕ ਨੂੰ ਮਾੜਾ ਸਮਝੀ ਜਾਣਾ, ਇਸ ਤਰ੍ਹਾਂ ਜਿਹੜੀ ਮਨ ਦੇ ਅੰਦਰ ਨਫ਼ਰਤ ਪੈਦਾ ਹੋ ਗਈ, ਇਹ ਰਾਗ ਅਤੇ ਦਵੈਸ਼, ਇਸ ਮੈਲ ਤੋਂ ਰਹਿਤ ਕਰਨਾ ਜਿਹੜਾ, ਇਹੀ ਧਰਤੀ ਬਣਾ ਆਪਣੀ ਅਤੇ ਗੁਰੂ ਦੇ ਉਪਦੇਸ਼ ਰੂਪ ਬੀਜ ਨੂੰ ਇਹਦੇ ਵਿੱਚ ਬੀਜਣਾ ਕਰ। ਬੀਜ ਜੱਜੇ ਅੰਕੜ, ਗੁਰੂ ਦਾ ਉਪਦੇਸ਼ ਜਿਹੜਾ ਏਕਤਾ ਵਾਲਾ ਉਪਦੇਸ਼ ਹੈ, ਇੱਕੋ ਓਂਕਾਰ ਦਾ ਉਪਦੇਸ਼ ਹੈ, ਅੱਲਾਹੁ ਅਕਬਰ ਜਿਹੜਾ ਤੂੰ ਕਹਿੰਦਾ ਕਿ ਪਰਮਾਤਮਾ ਵੱਡਾ ਹੈ, ਅੱਲਾ ਕੇਵਲ ਇੱਕ ਹੈ। ਕੁਰਾਨ ਸ਼ਰੀਫ ਦੇ ਪਹਿਲੇ ਹੀ ਸ਼ੁਰੂ ਵਿੱਚ ਸਤਰ ਲਿਖੀ ਹੋਈ ਹੈ, ਇਹ ਅੱਲਾ ਮੈਨੂੰ ਉਹਨਾਂ ਦੇ ਦੀਦਾਰ ਕਰਾ ਜਿਹੜਾ ਤੇਰਾ ਨਾਮ ਜਪਦੇ ਨੇ, ਲਿਖਿਆ ਕਿ ਨਹੀਂ? ਹਾਂ ਮਹਾਰਾਜ, ਸੱਚ। ਮਹਾਰਾਜ ਕਹਿੰਦੇ ਤੂੰ ਕਦੇ ਅਮਲ ਕੀਤਾ ਉਹਦੇ 'ਤੇ ਕਿ ਰੱਬ ਦੇ ਬੰਦਿਆਂ ਦੇ ਦਰਸ਼ਨ ਕਰਨੇ ਅਤੇ ਦੁਨੀਆਂ ਨੂੰ ਰਾਗ ਦਵੈਸ਼ ਤੋਂ ਰਹਿਤ ਹੋ ਕੇ ਦੇਖਣਾ? ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਨੇ ਜਿਵੇਂ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਬਚਨ ਕੀਤਾ ਹੈ ਨਾ, ਇਹ ਤਾਂ ਹੁਣ ਆਪਾਂ ਦੱਸ ਰਹੇ ਕਿ ਜਬ ਲਾਗੇ ਉਹ ਜਾਨਣਾ ਬੈਰੀ ਮੀਤ, ਤਬ ਲਗ ਨਹੀਂ ਚੱਲ ਨਾਹੀਂ ਚੀਤ। ਬੰਦੇ ਨੇ ਆਪਣਾ ਮਨ ਟਿਕਾਉਣਾ ਤਾਂ ਫਿਰ ਮਨ ਦੇ ਅੰਦਰੋਂ ਅਕਾਰਨ ਵੈਰ ਜਿਹੜਾ ਰੱਖਿਆ ਹੋਇਆ, ਅਕਾਰਨ ਹੀ ਮਿੱਤਰਤਾ ਰੱਖੀ ਹੋਈ ਹੈ, ਇਹਨਾਂ ਦੋਨਾਂ ਦਾ ਤਿਆਗ ਕਰੇ, ਫਿਰ ਜਾ ਕੇ ਮਨ ਦੇ ਅੰਦਰ ਸਥਿਰਤਾ ਬਣਦੀ ਹੈ। ਸੱਚ ਕੀ ਆਬ ਨਿਤ ਦੇਹ ਪਾਣੀ, ਹਰ ਰੋਜ਼ ਨਿਤਾ ਪ੍ਰਤੀ ਸਤਨਾਮ ਵਾਹਿਗੁਰੂ ਰੂਪ ਪਾਣੀ ਦੀ ਆਬ ਹੁੰਦੀ ਤਰਾਵਟ ਦੇਣਾ ਕਰ। ਮਾੜਾ ਮਾੜਾ ਪਾਣੀ ਛਿੜਕਣਾ, ਤਰਾਵਟ ਕਰ ਦੇਣੀ ਉੱਥੇ, ਕਿਉਂਕਿ ਇਸ ਦੇ ਨਾਲ ਅੰਕੁਰ ਛੇਤੀ ਫੁੱਟਦਾ ਹੈ। ਤਰਾਵਟ ਨਾਲ ਭਗਤੀ ਦਾ ਅੰਕੁਰ ਪੈਦਾ ਹੁੰਦਾ, ਸੱਚੇ ਨਾਮ ਦਾ ਪਾਣੀ ਦੇ ਚੱਲ। ਬੀਜ ਤਾਂ ਬੀਜ ਲਿਆ ਹੈ ਗੁਰੂ ਉਪਦੇਸ਼ ਦਾ, ਉਪਦੇਸ਼ ਹੋ ਗਿਆ ਕਿ ਸਿਮਰਾਓ ਸਿਮਰ ਸਿਮਰ ਸੁਖ ਪਾਵੋ, ਉਪਦੇਸ਼ ਹੈ। ਜਾਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਸਮਝਾਉਣ ਵੇਲੇ ਉਪਦੇਸ਼ ਦਿੰਦੇ ਨੇ ਕਿ ਕੋਈ ਵੀ ਉਪਦੇਸ਼ ਜਦੋਂ ਗੁਰੂ ਨਾਨਕ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਮਿਲਿਆ ਆਪਾਂ ਨੂੰ, ਉਹ ਆਪਾਂ ਨੇ ਉਪਦੇਸ਼ ਸਵੇਰੇ ਪੰਜਾਂ ਬਾਣੀਆਂ 'ਚ ਵੀ ਪੜ੍ਹਿਆ ਹੁੰਦਾ, ਆਸਾ ਦੀ ਵਾਰ ਵਿੱਚ ਵੀ, ਸੁਖਮਨੀ ਸਾਹਿਬ ਦੇ ਵਿੱਚ ਵੀ, ਸਮੁੱਚੀ ਗੁਰਬਾਣੀ ਉਪਦੇਸ਼ ਰੂਪ ਹੈ, ਇਹਨੂੰ ਸੁਣਿਆ ਵੀ ਹੁੰਦਾ। ਸਵੇਰੇ ਪੜ੍ਹਿਆ ਸੀ ਪਾਠ ਪੰਜ ਬਾਣੀਆਂ, ਫਿਰ ਉਹ ਭੁਲਾਈ ਛੱਡੀਆਂ ਕਿ ਪੰਜ ਬਾਣੀਆਂ ਦੇ ਵਿੱਚ ਕੀ ਕਿਹਾ ਸੀ। ਪੰਜ ਬਾਣੀਆਂ ਪੜ੍ਹਨੀਆਂ ਹੀ ਕਾਫੀ ਨਹੀਂ, ਨਿਤਨੇਮ ਕਰਨਾ, ਸੁਖਮਨੀ ਸਾਹਿਬ ਦਾ ਪਾਠ, ਸਿੱਧ ਗੋਸ਼ਟ, ਬਾਵਨ ਅੱਖਰੀ, ਦੱਖਣੀ ਓਂਕਾਰ, ਦੇ ਨਾਰਾਇਣ, ਬਾਰਹ ਮਾਹਾ, ਰਾਮ ਕਲੀ ਕੀ ਵਾਰ, ਬੇਅੰਤ ਬਾਣੀਆਂ ਪੜ੍ਹ ਲੈਣੀਆਂ ਹੀ ਕਾਫੀ ਨਹੀਂ ਹਨ, ਸਹਿਜ ਪਾਠ ਕਰ ਲਿਆ। ਮਹਾਰਾਜ ਕਹਿੰਦੇ ਨੇ ਸੱਚ ਕੀ ਆਵ ਨਿਤ ਦੇਹ ਪਾਣੀ, ਫਿਰ ਸਾਰਾ ਦਿਨ ਵੀ ਤਰਾਵਟ ਰੱਖਣੀ ਹੈ। ਸਵੇਰੇ ਮੁਕਾਇਆ ਕੰਮ, ਮੁੜ ਕੇ ਨੌਂ ਹੀ ਨਹੀਂ ਲਿਆ ਵਾਹਿਗੁਰੂ ਦਾ। ਇਹ ਹੁਣ ਲੋਕ ਕਹਿੰਦੇ ਮੈਂ ਫਲਾਨੇ ਸੰਤਾਂ ਕੋਲ ਜੁਗਤੀ ਪੁੱਛਣੀ ਹੈ, ਜੁਗਤੀਆਂ ਤਾਂ ਗੁਰੂ ਗ੍ਰੰਥ ਸਾਹਿਬ ਭਰੇ ਪਏ ਨੇ ਖਜ਼ਾਨੇ, ਆਪਾਂ ਕਦੇ ਖੋਲ੍ਹ ਕੇ ਨਹੀਂ ਦੇਖਿਆ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਪਿਆ ਨਿਧਾਨਾ। ਮਹਾਰਾਜ ਕਹਿੰਦੇ ਨੇ ਤਰੌਂਕੀ ਚੱਲ ਸਾਰਾ ਦਿਨ, ਛਿੱਟਾ ਦੇ ਛੱਡਿਆ ਕਰ ਵਿੱਚ ਵਿੱਚ ਦੀ, ਪੰਜ ਮਿੰਟ ਵਾਹਿਗੁਰੂ ਵਾਹਿਗੁਰੂ, ਫਿਰ ਟਾਈਮ ਲੱਗ ਜੇ ਦੋ ਮਿੰਟ ਵਾਹਿਗੁਰੂ ਵਾਹਿਗੁਰੂ। ਜਦੋਂ ਵੀ ਤੈਨੂੰ ਕੰਮਾਂ ਤੋਂ ਵਿਹਲ ਲੱਗਦਾ ਹੈ, ਕਿਸੇ ਵੀ ਬੰਦੇ ਨੂੰ ਕਿਸੇ ਵੀ ਕੰਮ ਵਿੱਚੋਂ ਥੋੜ੍ਹਾ ਸਮਾਂ ਮਿਲਦਾ, ਸੋ ਆਮ ਆਦਤ ਹੁੰਦੀ, ਚਲੋ ਵਿਹਲੇ ਚਾਹ ਪੀ ਲਓ, ਬਣਾਓ ਵੀ ਚਾਹ। ਜਿਹੜੇ ਨਸ਼ਈ ਬੰਦੇ ਨੇ ਉਹ ਆਪਣਾ ਧੂੰਆਂ ਜਿਹਾ ਛੱਡਣ ਲੱਗ ਜਾਂਦੇ ਨੇ, ਜਿਹੜੇ ਹੋਰ ਕੋਈ ਬੰਦੇ ਨੇ ਉਹ ਹੋਰ ਕੁਛ ਕਰਨ ਆਏ ਨੇ, ਕੋਈ ਹੋਰ ਆਦਤਾਂ ਪਈਆਂ ਮਾੜੀਆਂ, ਵਿਹਲੇ ਟਾਈਮ ਨੂੰ ਅਖੇ ਪਾਸ ਕਰ ਰਹੇ। ਪਰ ਜੇ ਗੁਰੂ ਨਾਨਕ ਦਾ ਸਿੱਖ ਹੈ ਤਾਂ ਸਤਿਗੁਰੂ ਮਹਾਰਾਜ ਕਹਿੰਦੇ ਮੇਰਾ ਤਾਂ ਉਪਦੇਸ਼ ਇਹ ਹੈ, ਜਦ ਵੀ ਵਿਹਲ ਲੱਗੇ ਉਦੋਂ ਹੀ ਸਿਮਰਨ ਕਰੋ, ਮੂਲ ਮੰਤਰ ਕਰੋ, ਕਿਉਂਕਿ ਮੌਕਾ ਸੰਭਾਲੋ, ਤੁਹਾਡੇ ਕੋਲ ਮੌਕਾ ਹੈ। ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ, ਹੋਏ ਕਿਰਸਾਨ ਈਮਾਨ ਜੰਗਮਾਏ ਲੈ। ਇਸ ਤਰ੍ਹਾਂ ਕਹਿੰਦੇ ਕਿਰਸਾਨ ਜ਼ਿਮੀਂਦਾਰ ਹੋ ਕੇ, ਕਿਰਸਾਨ ਦਾ ਮਤਲਬ ਹੁੰਦਾ ਮਨਹਾਲੀ, ਕਿਰਸਾਨੀ ਕਰਨੀ, ਮਨ ਨੂੰ ਹਾਲੀ ਬਣਾਉਣਾ। ਹਾਲੀ ਉਹ ਹੁੰਦੇ ਜਿਹੜੇ ਹਲ ਚਲਾਉਂਦੇ ਸੀ ਜਾ ਕੇ,
ਹਾਲੀ ਤੜਕੇ ਉੱਠਦੇ ਸੀ 3 ਵਜੇ, ਬਲਦਾਂ ਦੀਆਂ ਟੱਲੀਆਂ ਖੜਕ ਜਾਂਦੀਆਂ ਸੀ ਪਿੰਡਾਂ 'ਚ 4 ਵਜੇ ਨੂੰ। ਚਾਹ ਪਾਣੀ ਪੀ ਕੇ ਤੜਕੇ ਹਲ ਲਾ ਕੇ ਜੋਤਾ ਸੂਰਜ ਚੜ੍ਹਨ ਤੋਂ ਪਹਿਲਾਂ ਜ਼ਿਮੀਂਦਾਰ ਫਿਰ ਰੋਟੀ ਖਾਂਦਾ ਸੀ। ਇਸ ਕਰਕੇ ਹਾਲੀ ਤੋਂ ਭਾਵ ਉੱਦਮੀ ਬਣ, ਜ਼ਿਮੀਂਦਾਰ ਤੜਕੇ 3 ਵਜੇ ਉੱਠ ਕੇ ਹਲ ਵਾਹੁੰਦਾ। ਤੂੰ ਵੀ ਹੋਏ ਕਿਸਾਨ ਈਮਾਨ ਜਮਾਇ ਲੈ, ਉੱਦਮੀ ਬਣ ਕੇ ਆਪਣੇ ਈਮਾਨ ਤੋਂ ਭਾਵ ਧਰਮ ਨੂੰ ਉਤਪਤ ਕਰ। ਧਰਮ ਦਾ ਜਿਹੜਾ ਉਤਪਤ ਕਰਨਾ ਇਹੋ ਖੇਤੀ ਜਮਾ, ਇਹੀ ਬੋਲ ਹੈ। ਸੋ ਮਨ ਹਾਲੀ ਕਿਰਸਾਣੀ ਕੀ ਕਰਨੀ, ਖੇਤੀ ਕਿਹੜੀ ਕਰਨੀ ਹੈ, ਕਰਨੀ ਜਿਹੜੀ ਪਰਮੇਸ਼ਰ ਦੀ ਭਗਤੀ ਕਰਨੀ ਹੈ, ਖੇਤੀ ਕਰ। ਭਿਸਤ ਦੋਜਕ ਮੂੜੇ ਏਵ ਜਾਣੀ, ਭਿਸਤ ਹੁੰਦੀ ਬਿਹਿਸ਼ਤਾਂ ਨੂੰ, ਬਿਹਿਸ਼ਤ ਕਹਿੰਦੇ ਸਵਰਗ, ਦੋਜਕ ਕਹਿੰਦੇ ਨਰਕ। ਮਹਾਰਾਜ ਕਹਿੰਦੇ ਇਹ ਜਿਹੜਾ ਸਵਰਗ ਹੈ ਨਰਕ ਨੂੰ, ਇਹ ਮੂੜੇ ਇਸ ਪ੍ਰਕਾਰ ਜਾਣ ਲਏਗਾ ਕਿ ਫਲਾਣੇ ਕਰਮਾਂ ਨਾਲ ਸਵਰਗ ਬਿਹਿਸ਼ਤ ਦੀ ਪ੍ਰਾਪਤੀ ਹੁੰਦੀ ਹੈ, ਫਲਾਣੇ ਕੰਮਾਂ ਦੇ ਨਾਲ ਨਰਕਾਂ ਦੀ ਪ੍ਰਾਪਤੀ ਹੁੰਦੀ ਹੈ। ਬਿਹਿਸ਼ਤ ਦੋਜਕ ਜਿਹੜੇ ਸਵਰਗ ਨਰਕ ਨੂੰ ਅਤੇ ਮੂੜਤਾ ਅਮੂੜਤਾ ਨੂੰ ਇਵੇਂ ਕਿਵੇਂ ਭਾਵ ਤੁੱਛ ਕਰਕੇ ਜਾਣ ਲਏਗਾ। ਕਿਆ ਨਰਕ ਕਿਆ ਸਵਰਗ, ਵਿਚਾਰੇ ਸੰਤਨ ਦੋ ਰਾਦੇ। ਇਹ ਉਪਦੇਸ਼ ਅਲੱਗ ਅਲੱਗ ਕਿਸਮ ਦਾ, ਗ੍ਰਿਸ਼ਤੀ ਨੂੰ ਉਪਦੇਸ਼ ਅਲੱਗ ਕਿਸਮ ਦਾ ਥੋੜ੍ਹਾ ਜਿਹਾ, ਸੰਤਾਂ ਮਹਾਤਮਾ ਨੂੰ ਉਪਦੇਸ਼ ਥੋੜ੍ਹਾ ਜਿਹਾ ਹੋਰ ਵੱਖਰੇ ਢੰਗ ਦਾ ਹੁੰਦਾ। ਮਹਾਰਾਜ ਉਪਦੇਸ਼ ਕਰਤਾ ਦੇਖਣਾ ਕਿਹਨੂੰ ਕਰਦੇ ਨੇ? ਇੱਥੇ ਇੱਕ ਉਪਦੇਸ਼ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਨੇ ਕਾਜੀ ਨੂੰ। ਕਾਜੀ ਦੇ ਕੁਰਾਨ ਸ਼ਰੀਫ ਵਿੱਚ ਲਿਖਿਆ ਬਿਹਿਸ਼ਤ ਅਤੇ ਦੋਜਕ, ਉੱਥੇ ਸੱਚਖੰਡ ਦਾ ਜ਼ਿਕਰ ਨਹੀਂ ਹੈ। ਲਿਖਿਆ ਹੁੰਦਾ ਬੈਕੁੰਠ ਧਾਮ ਜਾਂ ਨਰਕ। ਬੈਕੁੰਠ ਵਿਸ਼ਨੂੰ ਦਾ ਹੈ। ਅਲੱਗ ਅਲੱਗ ਥਾਂ ਨੇ ਗੁਰਸਿੱਖਾਂ ਨੂੰ ਸਤਿਗੁਰੂ ਮਹਾਰਾਜ ਕਹਿੰਦੇ ਨੇ ਇਹ ਦੋ ਚੀਜ਼ਾਂ ਰੱਦ ਕਰ ਦੇਣੀਆਂ ਨੇ। ਕਿਆ ਨਰਕ ਕਿਆ ਸੁਰਗ, ਵਿਚਾਰੇ ਸੰਤਨ ਦੋ ਰੱਦ। ਨਾ ਨਰਕ ਵਾਲੀ ਗੱਲ ਕਰਨੀ, ਨਾ ਸਵਰਗ ਵਾਲੀ। ਨਰਕ ਲੋਹੇ ਦੀ ਬੇੜੀ ਹੈ, ਸਵਰਗ ਸੋਨੇ ਦੀ ਬੇੜੀ ਹੈ। ਇਹਨਾਂ ਦੋਨਾਂ ਵੱਲ ਤਾਂ ਧਿਆਨ ਹੀ ਦੇਣਾ, ਸਿਰਫ ਸੱਚਖੰਡ ਵਸੈ ਨਿਰੰਕਾਰ ਵੱਲ ਧਿਆਨ ਦੇਣਾ। ਨਿਰੰਕਾਰ ਕਹਿ ਦੇਸ਼ ਜਾਹੇ ਤਾਂ ਸੁਖ ਲਹਿ ਹੈ ਮਹੱਲ। ਨਾ ਮਹਾਰਾਜ ਕਹਿੰਦੇ ਨੇ ਹੇ ਮੂੜੇ, ਜਿਹੜੀ ਗੱਲ ਤੂੰ ਮੂਰਖਾ ਭਿਸ਼ਟ ਦਾ ਸਾਧਨ ਜਾਣੀ ਹੈ, ਇਹ ਤਾਂ ਦੋਜਕਾਂ ਦਾ ਰਾਹ ਹੈ। ਜਿਹਨੂੰ ਤੂੰ ਸਮਝਦਾ ਕਿ ਮੈਂ ਜਿਹੜੀ, ਇੱਕ ਉਹ ਹੈ ਜੋ ਗ੍ਰੰਥ ਵਿੱਚ ਗੱਲ ਲਿਖੀ ਸੀ ਤੇਰੇ, ਇੱਕ ਉਹ ਹੈ ਜੋ ਤੁਸੀਂ ਲੋਕਾਂ ਨੇ ਆਪਣੀ ਮਰਜ਼ੀ ਨਾਲ ਧਰਮ ਬਣਾਇਆ। ਕੁਰਾਨ ਸ਼ਰੀਫ ਦੇ ਵਿੱਚ ਲਿਖਿਆ ਕਿ ਜੇ ਇੱਕ ਪੱਤਾ ਵੀ ਤੋੜ ਲਈਏ ਦਰਖਤ ਦਾ ਤਾਂ ਗੁਨਾਹ ਲੱਗਦਾ। ਸੋ ਜੇ ਸ਼ਾਮ ਦੇ ਸਮੇਂ ਉਹ ਦਾਤਣ ਨਹੀਂ ਤੋੜਦੇ, ਕਹਿੰਦੇ ਦਰਖਤ ਨੂੰ ਛੇੜਨਾ ਨਹੀਂ, ਤੇ ਤੂੰ ਕੀ ਕਰ ਰਿਹਾ, ਤੂੰ ਆਪਣੇ ਮਨ ਦੇ ਅੰਦਰ ਸੋਚ। ਸਤਿਗੁਰੂ ਮਹਾਰਾਜ ਸਾਰੀ ਖਲਕਤ ਨੂੰ ਉਪਦੇਸ਼ ਕਰਦਿਆਂ ਹੋਇਆਂ ਕਹਿੰਦੇ ਨੇ ਕਿ ਜੋ ਹੁਣ ਆਪਾਂ ਆਈਏ ਆਪਣੇ 'ਤੇ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਉਸ ਉਪਦੇਸ਼ ਨੂੰ ਕਮਾਉਣ ਦਾ ਯਤਨ ਕਰੀਏ। ਬਹੁਤ ਸਾਰੇ ਮਨੁੱਖ ਰਲ ਕੇ ਮੈਜੋਰਿਟੀ ਇਕੱਠੀ ਹੋ ਕੇ ਇੱਕ ਨਵਾਂ ਹੀ ਕਾਨੂੰਨ ਜਿਹਾ ਬਣਾ ਲੈਂਦੇ ਆਪਣੇ ਕੋਲੋਂ ਹੀ, ਉਹਨੂੰ ਧਰਮ ਦੇ ਅਨੁਸਾਰ ਲਾਗੂ ਕਰ ਦਿੰਦੇ ਨੇ ਕਿ ਇਹੀ ਧਰਮ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਚਨ ਮੰਨਣੇ ਨੇ। ਇਉਂ ਤਾਂ ਕੋਈ ਵੀ ਕਿਤੇ 100 ਬੰਦਾ ਇਕੱਠਾ ਹੋ ਕੇ ਕੋਈ ਵੀ ਗੱਲ ਕਰ ਦੇਵੇਗਾ, ਫਿਰ ਹੋਰ ਕੋਈ 100 ਇਕੱਠਾ ਹੋ ਕੇ ਉਹ ਗੱਲ ਕਰ ਦੇਵੇਗਾ। ਇਸ ਕਰਕੇ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਧ ਸਭ ਤੋਂ ਵਧੀਆ ਹੈ। ਸਹਿਜ ਪਾਠ ਕਰੋ, ਅਰਥ ਦੇਖੋ ਕੀ ਨੇ, ਜਾਂ ਸੁਣੋ ਤੇ ਮਹਾਰਾਜ ਕਹਿੰਦੇ ਉਹਦੇ ਅਨੁਸਾਰ ਚੱਲੋ। ਮਤ ਜਾਣ ਸਹਿ ਗੱਲੀ ਪਾਇਆ, ਇਹ ਨਾ ਜਾਣ ਕੇ ਪਤੀ ਪਰਮਾਤਮਾ ਗੱਲਾਂ ਨਾਲ ਪਾਇਆ ਜਾਂਦਾ। ਮਾਲਕ ਹੈ ਮਾਣ ਹੈ ਰੂਪ ਕੀ ਸੋਭਾ, ਇਤ ਵਿਧੀ ਜਨਮ ਗਵਾਇਆ ਰਹਾਉ। ਮਾਲਕ ਹੈ ਮਾਣ ਹੈ ਗਊਆਂ ਮੱਝਾਂ ਘੋੜੇ। ਸੋ ਇਸੇ ਪ੍ਰਕਾਰ ਹੁਣ ਕਾਰਾਂ ਮੋਟਰਾਂ ਹੋਰ ਸਮਾਨ, ਇਹ ਮਾਲ ਆਦਿਕ ਦੇ ਮਾਣ ਵਿੱਚ ਅਤੇ ਸੁੰਦਰ ਰੂਪ ਦੀ ਸੋਭਾ ਵਿੱਚ ਤੂੰ ਲੱਗਿਆ ਹੋਇਆ ਹੈ। ਇਸ ਤਰੀਕੇ ਨਾਲ ਤੂੰ ਜਿਹੜਾ ਮਨੁੱਖਾ ਜਨਮ ਸੀ ਇਹਨੂੰ ਅਮੋਲਕ ਨੂੰ ਐਵੇਂ ਹੀ ਗਵਾ ਲਿਆ ਬਿਨਾਂ ਹੀ ਕਿਸੇ ਗੱਲ ਤੋਂ, ਕਿਉਂਕਿ ਇਹ ਜਿਹੜਾ ਸਾਡਾ ਸਰੀਰ ਹੈ ਅਤੇ ਮਨ ਹੈ ਇਹਨਾਂ ਦੀ ਦਸ਼ਾ ਕੀ ਹੈ? ਐਬ ਤਨ ਚਿੱਕੜੋ ਇਹੋ ਮਨ ਮੀਡਕੋ। ਸਰੀਰ ਕਰਕੇ ਜਿਹੜੇ ਐਬ ਕਰਨੇ ਨੇ, ਪਾਪ ਕਰਮ ਕਰਨੇ ਨੇ, ਇਹ ਤਾਂ ਮਨ ਦਾ ਚਿੱਕੜ ਹੈ। ਇਹਦੇ 'ਚ ਜਿਹੜਾ ਇਹ ਸਾਡਾ ਮਨ ਹੈ,
ਇਹ ਮੀਂਡਕੋ ਤੋਂ ਭਾਵ ਡੱਡੂ ਬਣਿਆ ਹੋਇਆ, ਐਬ ਚਿੱਕੜ ਮਨ ਰੂਪ ਡੱਡੂ, ਇਹ ਜਾਲੇ ਹੀ ਖਾਂਦਾ ਰਹਿੰਦਾ ਡੱਡੂ। ਵਿਸ਼ੇ ਵਿਕਾਰ ਸਰੀਰ ਦੇ ਅੰਦਰ ਇਹ ਵੀ ਚੀਜ਼ਾਂ ਨੇ, ਜਿੱਥੇ ਕਮਲ ਦਾ ਫੁੱਲ ਹੁੰਦਾ ਸਰੋਵਰ ਦੇ ਵਿੱਚ ਉੱਥੇ ਜਾਲੇ ਵੀ ਹੁੰਦੇ ਨੇ, ਡੱਡੂ ਜਾਲਾ ਖਾਂਦਾ, ਹੋਰ ਕਈ ਤਰ੍ਹਾਂ ਦੀਆਂ ਕੀੜੇ ਮਕੌੜੇ ਜੇ ਖਾਈ ਜਾਂਦਾ। ਕਮਲ ਕੀ ਸਾਰ ਨਹੀਂ ਮੂਲ ਪਾਈ, ਇਹਨੇ ਮਨ ਦੇ ਸ਼ੁਭ ਗੁਣਾ ਰੂਪ ਕਮਲ ਫੁੱਲਾਂ ਦੀ ਸੰਭਾਲ ਕਦਾ ਚਿੱਤ ਵੀ ਨਹੀਂ ਪਾਈ। ਮਨ ਦੇ ਅੰਦਰ ਜਿੱਥੇ ਔਗਣ ਨੇ ਉੱਥੇ ਸ਼ੁਭ ਗੁਣ ਵੀ ਨੇ। ਅਸਥੂਲ ਸਰੀਰ ਰੂਪ ਛੱਪੜ ਵਿੱਚ ਤ੍ਰਿਸ਼ਨਾ ਰੂਪ ਜਾਲ ਹੈ ਅਤੇ ਪਾਪਾਂ ਰੂਪ ਚਿੱਕੜ ਹੈ। ਇਸ ਮਨ ਰੂਪ ਡੱਡੂ ਨੇ ਹਮੇਸ਼ਾ ਚਿੱਕੜ ਵੱਲ ਧਿਆਨ ਦਿੱਤਾ, ਖੁਸ਼ ਰਹਿੰਦਾ ਚਿੱਕੜ 'ਚ ਲਿਟ ਕੇ। ਸੋ ਜਿਸ ਪ੍ਰਕਾਰ ਕਿੰਨਾ ਹੀ ਹਾਥੀ ਨਹਾ ਲਏ ਉਹਨੂੰ ਉੱਪਰ ਸਵਾਹ ਪਾਉਣ ਦੀ ਆਦਤ। ਮਹਾਰਾਜ ਕਹਿੰਦੇ ਜੇ ਖੋਤੇ ਦੇ ਉੱਤੇ ਚੰਦਨ ਮਲ ਦੀਏ, ਜਚਾ ਦੀਏ, ਫਵਾ ਦੀਏ, ਕਹਿੰਦੇ ਉਹ ਸਵਾਹ 'ਚ ਹੀ ਲਿਟਣ ਲੱਗ ਜਾਂਦਾ ਜਾ ਕੇ। ਇਸ ਤਰ੍ਹਾਂ ਹੋਰ ਬਹੁਤ ਸਾਰੇ ਜਾਨਵਰਾਂ ਨੂੰ ਆਦਤ ਹੈ, ਸੂਰ ਜਿਹੜਾ ਉਹ ਚਿੱਕੜ 'ਚ ਲਿਟ ਕੇ ਖੁਸ਼ ਰਹਿੰਦਾ। ਮਹਾਰਾਜ ਕਹਿੰਦੇ ਇਹ ਜਿਹੜੀਆਂ ਆਦਤਾਂ ਨੇ ਬੰਦਾ ਬਣ ਕੇ, ਪਸ਼ੂਆਂ ਵਾਲੀਆਂ ਆਦਤਾਂ ਨੇ, ਇਹਨਾਂ ਉੱਤੇ ਕਾਬੂ ਪਾ ਆਪਣੀਆਂ ਤੇ। ਆਪਾਂ ਚਿੱਕੜ ਵਾਲੇ ਬੰਦੇ ਨਹੀਂ ਹਾਂ। ਪੰਕ ਜੋ ਮੋਹ ਪਗ ਨਹੀਂ ਚੱਲਦਾ, ਹਮ ਦੇਖਾ ਤਹਿ ਡੂਬੀ ਅਲੇ। ਉਹ ਪੰਕ ਜਿਤੋਂ ਭਾਵ ਚਿੱਕੜ, ਮਨ ਏਕ ਨਾ ਚੇਤ ਸਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਇਹ ਮਨ ਰੂਪ ਡੱਡੂ ਨੇ ਕਮਲ ਰੂਪ ਪਰਮਾਤਮਾ ਦੀ ਸਾਰ ਸੰਭਾਲ, ਮੂਲ ਤੋਂ ਅਰਥ ਹੈ ਮੂਲ ਹੈ ਲੱਲੇ ਸਿਹਾਰੀ, ਕਦਾ ਚਿੱਤ ਵੀ ਨਹੀਂ ਪਾਈ। ਮਨ ਦੇ ਅੰਦਰ ਕਮਲ ਵੀ ਹੈ, ਹਿਰਦਾ ਕਮਲ, ਹਿਰਦੇ ਕਮਲ ਦੇ ਵਿੱਚ ਹਿਰਦਾ ਕਮਲ ਮੈਂ ਹਰ ਕਾ ਵਾਸ, ਹਿਰਦੇ ਕਮਲ ਦੇ ਵਿੱਚ ਹਰੀ ਦਾ ਵਾਸਾ ਵੀ ਹੈ। ਸਰੀਰ ਦੇ ਅੰਦਰ ਨਾਮ ਵੀ ਹੈ, ਸਰੀਰ ਦੇ ਅੰਦਰ ਵਿਕਾਰ ਵੀ ਹੈ, ਪਰ ਆਪਾਂ ਨੇ ਸਾਰ ਪਾਉਣੀ ਹੈ। ਡੱਡੂ ਵਾਲਾ ਜੀਵਨ ਨਹੀਂ ਮਹਾਰਾਜ ਕਹਿੰਦੇ ਬਣਾਉਣਾ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉਂ ਬੂਝੈ ਜਾਂ ਨਹਿ ਬੁਝਾਈ। ਆਤਮਕ ਰਸ ਦੇ ਆਨੰਦ ਨੂੰ ਮਾਨਣ ਵਾਲਾ ਜਿਹੜਾ ਉਸਤਾਦ ਗੁਰੂ ਰੂਪ ਭਮਰਾ ਹੈ, ਉਹ ਰੋਜ਼ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਭਾਖਿਆ ਬੋਲਦਾ, ਭਾਵ ਬਾਣੀ ਬੋਲਦਾ, ਸਤਿਗੁਰੂ ਭਾਖਿਆ ਹੋਇਆ ਜੋ ਧੁਰਕੀ ਬਾਣੀ ਉਹਦੇ ਦੁਆਰਾ ਹਰ ਰੋਜ਼ ਬੋਲਦੇ ਨੇ ਮਹਾਰਾਜ। ਇਹ ਮਨ ਨੂੰ ਸਮਝ ਹੀ ਨਹੀਂ ਆਉਂਦੀ ਤਾਂ ਕਿਸ ਪ੍ਰਕਾਰ ਨਾਲ ਮਹਾਰਾਜ ਕਹਿੰਦੇ ਕਿਉਂ ਬੂਝੈ, ਕਿਵੇਂ ਸਮਝ ਨਾ ਕਰੇ ਜਾਂ ਨਹਿ ਬੁਝਾਈ। ਜਦੋਂ ਇਹ ਬੰਦਾ ਸਮਝਦਾ ਹੀ ਨਹੀਂ ਹੈ, ਤਾਂ ਇਹ ਬੰਦੇ ਨੂੰ ਜਦੋਂ ਇਸ ਗੱਲ ਦੀ ਸਮਝ ਹੀ ਨਹੀਂ ਆਈ ਹੈ, ਬੂਝ ਹੀ ਨਹੀਂ ਆਈ ਹੈ, ਤਾਂ ਇਹ ਕਿਵੇਂ ਸਮਝ ਸਕਦਾ। ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਮਨ ਰੱਤਾ ਮਾਇਆ। ਜਿਹਦਾ ਇਹ ਮਨ ਮਾਇਆ 'ਚ ਰੱਤਿਆ ਹੋਇਆ, ਹਮੇਸ਼ਾ ਮਾਇਆ 'ਚ ਰੱਤਿਆ ਹੋਇਆ ਮਨ, ਹਮੇਸ਼ਾ ਮਾਇਆ ਦੀ ਗੱਲ ਕਰਦਾ। ਸ਼ਾਮ ਦੀ ਕਥਾ ਵਿੱਚ ਬਾਬਾ ਕਲਿਆਣ ਚੰਦ ਜੀ ਦਾ ਇਹ ਰੋਲ ਦਿਖਾਇਆ। ਉਹ ਜਦੋਂ ਵੀ ਗੁਰੂ ਨਾਨਕ ਦੇਵ ਜੀ ਨੂੰ ਮਿਲਦੇ ਨੇ, ਕਿੰਨੇ ਪੈਸੇ ਜੋੜੇ ਨੇ, ਕਿਉਂ ਨਹੀਂ ਜੋੜੇ ਨੇ, ਮੇਰਾ ਘਰ ਉਜਾੜ ਦਿੱਤਾ, ਬਹੁਤ ਸਾਰੀਆਂ ਐਸੀਆਂ ਚੀਜ਼ਾਂ, ਉਹ ਇੱਕ ਪੂਰੀ ਜਿਵੇਂ ਮਾਇਆ ਅੰਦਰ ਵਸੀ ਹੁੰਦੀ ਹੈ, ਪੈਸੇ ਤੋਂ ਬਿਨਾਂ ਦੂਜੀ ਗੱਲ ਨਹੀਂ ਕਰਦੇ। ਇੱਕ ਪਾਸੇ ਗੁਰੂ ਨਾਨਕ ਦੇਵ ਜੀ ਨੇ ਉਹ ਤਿਆਗ ਹੀ ਕਰਦੇ ਨੇ, ਉਹ ਕਹਿੰਦੇ ਪਿਤਾ ਜੀ ਮਾਇਆ ਆਉਣੀ ਜਾਣੀ ਖੇਡ ਹੈ, ਇੱਧਰ ਆ ਗਈ, ਇੱਧਰ ਚਲਾਤੀ ਬਸ। ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਮਨ ਰੱਤਾ ਮਾਇਆ। ਉਹ ਪੁਰਸ਼ ਦਾ ਜਿਹੜਾ ਨਾ ਆਖਣ ਤੋਂ ਭਾਵ ਗ੍ਰੰਥਾਂ ਦਾ ਪੜ੍ਹਨਾ ਜਾਂ ਸ਼ਾਸਤਰਾਂ ਦਾ ਉਚਾਰਨਾ ਅਤੇ ਸ਼ਾਸਤਰਾਂ ਦਾ ਸੁਣਨਾ, ਪਾਉਣ ਕੀ ਬਾਣੀ, ਹਵਾ ਦੇ ਬੁੱਲੇ ਵਾਂਗੂ ਨਿਸਫਲ ਹੈ। ਜਿਹੜੇ ਬੰਦੇ ਦਾ ਮਨ ਮਾਇਆ 'ਚ ਰੰਗਿਆ ਹੋਇਆ, ਇਹੋ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰਾ ਕੰਤਨਾ ਭਾਵ ਹੈ ਚੋਲੜਾ ਪਿਆਰੇ, ਕਿਉਂ ਧਨ ਸੇਜਿਆ ਜਾਏ। ਖਸਮ ਕੀ ਨਦਰ ਦਿਲ ਹੈ ਪਿਸਿੰਦੇ, ਜਿੰਨੀ ਕਰ ਏਕ ਧਿਆਇਆ। ਹੁਣ ਜਗਿਆਸੂ ਰੂਪ ਇਸਤਰੀ ਦੇ ਮਾਲਕ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ, ਜੋ ਗੁਰੂ ਸਾਹਿਬ ਨੇ ਭਾਵ, ਉਹਨਾਂ ਗੁਰਾਂ ਦੀ ਜਦੋਂ ਕਿਰਪਾ ਦ੍ਰਿਸ਼ਟੀ ਦੁਆਰਾ, ਜਿਨ੍ਹਾਂ ਨੇ ਇੱਕ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ ਕੀਤਾ, ਪਰਮਾਤਮਾ ਦੇ ਨਾਮ ਨੂੰ ਧਿਆਇਆ, ਅੱਲਾ ਪਾਕ ਦੇ ਨਾਮ ਨੂੰ ਜਪਿਆ, ਰਮੇ ਹੋਏ ਰਮੰਤੀ ਰਾਮਾਂ ਦਾ ਨਾਮ ਜਪਿਆ, ਰਾਮ ਰਾਮ ਜਪਿਆ, ਉਹਨਾਂ ਨੇ ਆਪਣੇ ਦਿਲ ਵਿੱਚ ਹੀ ਪਰਮੇਸ਼ੁਰ ਨੂੰ ਪਸੰਦੇ ਹੁੰਦਾ ਵੇਖ ਲਿਆ। ਸੋ ਕਾਜੀ ਕਹਿਣ ਲੱਗਿਆ ਨਿਆਣਿਆਂ ਵਾਂਗੂ, ਮੈਂ ਤਾਂ ਜੀ 30 ਰੋਜੇ ਵੀ ਰੱਖਦਾ, 5 ਨਮਾਜ਼ਾਂ ਪੜ੍ਹਦਾ,
ਅਤੇ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਰਾਹ ਤੇ ਚੱਲਦਾ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਠੀਕ ਹੈ ਤੂੰ ਇਹ ਕਰਮ ਕਰਦਾ ਹੈ। ਇੱਕ ਕਰਮ ਉਹ ਹੁੰਦੇ ਨੇ ਜਿਹੜੇ ਲਕੀਰ ਦੇ ਫਕੀਰ ਹੋਣਾ, ਜਿਵੇਂ ਦੱਸਤਾ ਉਵੇਂ ਕਰ ਲਿਆ, ਆਪ ਨਹੀਂ ਸੋਝੀ ਪੈਣੀ ਵੀ ਇਹ ਹੋਰ ਵੀ ਕੁਛ ਕਰਨਾ ਅੱਗੇ। ਤੇਲੀਆ ਬੁੱਧੀ ਹੋਵੇ ਤਾਂ ਹੋਰ ਵੀ ਸੋਚਦੀ ਹੈ, ਚਮੜਾ ਬੁੱਧੀ ਹੋਵੇ ਤਾਂ ਓਨਾ ਕੁ ਸੋਚਦੀ ਜਿੰਨਾ ਦੱਸਿਆ। ਸੋ ਅੱਜ ਕੱਲ੍ਹ ਜਿਵੇਂ ਬਹੁਤ ਸਾਰੇ ਐਸੇ ਹੀ ਲੋਕ ਲਕੀਰ ਦੇ ਫਕੀਰ ਜ਼ਿਆਦਾ। ਇਹ ਕਿਹਾ ਸੀ ਕਿ ਪੰਜ ਬਾਣੀਆਂ ਪੜ੍ਹਨੀਆਂ, ਬਸ ਪੰਜ ਤੱਕ ਹੀ ਖੜੇ ਹੈ। ਪੰਜ ਬਾਣੀਆਂ ਰਹਿ ਰਾਸ ਕੀਰਤਨ ਸੋਹਲਾ ਸਾਡਾ ਮੂਲ ਹੈ, ਬਾਕੀ ਬਾਣੀ ਕਿਹਨੇ ਪੜ੍ਹਨੀ ਹੈ, ਸਿਮਰਨ ਕਿਹਨੇ ਕਰਨਾ, ਅੱਗੇ ਅੰਦਰ ਅਵਸਥਾ ਕਿਹਨੇ ਬਣਾਉਣੀ, ਮਿਹਨਤ ਕਿਹਨੇ ਕਰਨੀ ਹੈ, ਲਕੀਰ ਦੇ ਫਕੀਰ। ਸੋ ਜੇ ਕੋਈ ਹੋਰ ਇਸ ਤੋਂ ਉੱਤੀ ਗੱਲ ਕਰਦਾ, ਬ੍ਰਹਮ ਗਿਆਨ ਵਿੱਚ ਰੱਪਿਆ ਹੋਇਆ ਮਹਾਂਪੁਰਖ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਇਹ ਇੱਕ ਕਾਨੂੰਨ ਹੁੰਦਾ ਨਵੇਂ ਜਗਿਆਸੂ ਲਈ। ਇੱਕ ਸੋ ਐਸੀਆਂ ਗੱਲਾਂ ਹੁੰਦੀਆਂ ਜਦੋਂ ਥੋੜ੍ਹੇ ਜਿਹੇ ਉੱਪਰ ਹੋ ਜਾਂਦੇ ਆ ਫਿਰ ਉਹ ਚੀਜ਼ਾਂ ਹਟ ਜਾਂਦੀਆਂ ਆਪਣੇ ਆਪ ਹੀ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤੋਂ ਕਰਮ ਹੈ ਨਾਸ। ਇੱਕ ਸਕੂਲ ਦੇ ਬਿਲਕੁਲ ਪਹਿਲੀ ਕਲਾਸ ਤੋਂ ਵੀ ਥੱਲੇ ਨਰਸਰੀ ਦੇ ਬੱਚੇ, ਉਹਨਾਂ ਦੇ ਕਾਨੂੰਨ ਵੱਖਰੇ, ਪਹਿਲੀ ਵਾਲਿਆਂ ਦੇ ਵੱਖਰੇ, ਪੰਜਵੀਂ ਤੱਕ ਹੋਰ ਸਿਆਣਾ ਹੋ ਗਿਆ, ਅੱਠਵੀਂ ਤੱਕ ਹੋਰ ਸਿਆਣਾ ਹੋ ਗਿਆ, ਦਸਵੀਂ ਤੱਕ ਹੋਰ ਬੰਦਿਸ਼ਾਂ ਹਟ ਗਈਆਂ, ਕਾਲਜ ਚਲਿਆ ਗਿਆ ਫਿਰ ਹੋਰ ਬੰਦਿਸ਼ਾਂ ਹਟ ਗਈਆਂ, ਫਿਰ ਹੋਰ ਸਿਆਣਾ ਹੋ ਗਿਆ। ਪਹਿਲਾਂ ਤਾਂ ਆਪਾਂ ਨੂੰ ਹੀ ਛੱਡ ਕੇ ਆਉਣਾ ਪੈਂਦਾ, ਲਿਆਉਣਾ ਪੈਂਦਾ, ਪਹਿਲਾਂ ਤਾਂ ਖੇਡ ਖਡਾਈ ਹੋ ਜਾਂਦੇ ਖਿਡਾਉਣੇ ਜੇ, ਹੌਲੀ ਹੌਲੀ ਸਿਆਣਾ ਹੋ ਗਿਆ, ਹੁਣ ਆਪੇ ਚੱਲਿਆ ਜਾਂਦਾ, ਆਪੇ ਆ ਜਾਂਦਾ। ਸੋ ਇਸ ਤਰ੍ਹਾਂ ਪਹਿਲਾਂ ਬਹੁਤੇ ਪੈਸੇ ਨਹੀਂ ਦੇਈਦੇ ਨਿਆਣੇ ਨੂੰ ਵੀ ਖਰਾਬ ਨਾ ਹੋ ਜਾਵੇ ਕਿਤੇ, ਫਿਰ ਹੁਣ ਸਿਆਣਾ ਹੋ ਗਿਆ ਜੋੜ ਕੇ ਰੱਖਦਾ, ਬਹੁਤਾ ਸਿਆਣਾ ਹੋ ਗਿਆ ਤਾਂ ਫਿਰ ਸਾਰਾ ਕੁਛ, ਬਹੁਤ ਸਿਆਣਾ ਹੋ ਗਿਆ ਤਾਂ ਸਾਰੀ ਜਾਇਦਾਦ ਹੀ ਮਿਲ ਜਾਂਦੀ। ਸਿਆਣਾ ਕੰਮ ਨੂੰ ਚੁੱਕਿਆ ਮੁੰਡੇ ਨੇ, ਕਹਿੰਦੇ ਮਾਂ ਬਾਪ। ਮਹਾਰਾਜ ਕਹਿੰਦੇ ਇਸ ਤਰ੍ਹਾਂ ਸਾਰੇ ਜਗਿਆਸੂ ਹੈ। ਜਗਿਆਸੂ ਨੂੰ ਅਸੀਂ ਜਦੋਂ ਪਹਿਲੀ ਮਰਿਆਦਾ ਦੱਸਦੇ ਹਾਂ ਉਦੋਂ ਅਸੀਂ ਬਹੁਤ ਸੰਭਾਲ ਰੱਖਦੇ ਹਾਂ ਉਹਦੀ, ਹੌਲੀ ਹੌਲੀ ਜਦੋਂ ਦੇਖਦੇ ਹਾਂ ਕਿ ਹਾਂ ਹੁਣ ਮਰਿਆਦਾ ਨੂੰ ਚੁੱਕਣ ਜੋਗਾ ਹੋ ਗਿਆ, ਫਿਰ ਥੋੜ੍ਹਾ ਜਿਹਾ ਹੋਰ ਕਨਸੈਸ਼ਨ ਦਿੰਦੇ ਨੇ ਮਹਾਰਾਜ। ਥੋੜ੍ਹੀ ਥੋੜ੍ਹੀ ਅੱਗੇ ਅੱਗੇ ਜਾ ਕਰਕੇ ਕਿਰਪਾ ਹੁੰਦੀ ਜਾਂਦੀ, ਅੰਦਰ ਪ੍ਰਕਾਸ਼ ਹੁੰਦਾ ਜਾਂਦਾ, ਸੋਝੀ ਪੈਦਾ ਹੋ ਜਾਂਦੀ, ਕਈ ਚੀਜ਼ਾਂ ਸਤਿਗੁਰੂ ਆਪ ਸਮਝਾਈ ਜਾਂਦੇ ਨੇ। ਪਰ ਇਹਨਾਂ ਗੱਲਾਂ ਨੂੰ ਤਾਂ ਸਮਝੀਏ ਜੇ ਕਿਸੇ ਨੂੰ ਭਰੋਸਾ ਹੋਵੇ ਕਿ ਮਹਾਰਾਜ ਨਾਲ ਨੇ। ਜਦੋਂ ਸਤਿਗੁਰੂ ਸਾਡੇ ਨਾਲ ਹੋ ਕੇ ਸਾਨੂੰ ਅੰਦਰੋਂ ਸੋਝੀ ਪਾਉਂਦੇ ਨੇ, ਸਮਝਾਉਂਦੇ ਨੇ, ਤਾਂ ਸਾਡੇ ਅੰਦਰੋਂ ਵਿਸ਼ੇ ਵਿਕਾਰ ਆਪਣੇ ਆਪ ਮੁੱਕਦੇ ਤੁਰੇ ਜਾਂਦੇ ਨੇ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਕਹਿੰਦੇ, ਠੀਕ ਹੈ ਤੂੰ ਇਹ ਜਿਹੜੀਆਂ ਚੀਜ਼ਾਂ ਸ਼ੁਰੂ ਵਿੱਚ ਸਿੱਖੀਆਂ ਸੀ ਉਹ ਤੂੰ ਕਰਦਾ। ਤੀਹ ਕਰ ਰੱਖੇ ਪੰਜ ਕਰ ਸਾਥੀ, ਨੌ ਸੈਤਾਨ ਮਤ ਕੱਟ ਜਾਏ। 30 ਰੋਜ਼ਿਆਂ ਨੂੰ ਰੱਖਣਾ ਕਰਦਾ, ਚੰਗੀ ਗੱਲ ਹੈ। ਪੰਜ ਨਵਾਜ਼ਾਂ ਵੀ ਪੜ੍ਹਨੀਆਂ ਚਾਹੀਦੀਆਂ, ਪਰ ਇਹ ਗੱਲ ਚੇਤੇ ਰੱਖੀ ਕਿ ਤੇਰਾ ਸਾਥੀ ਜਿਹਦਾ ਨਾਂ ਸ਼ੈਤਾਨ ਹੈ ਨਾ, ਕਾਮਦੇਵ, ਹੰਕਾਰ, ਉਹ ਡੰਗ ਨਾ ਮਾਰ ਜਾਣ ਕਿਤੇ ਹੋਰ ਮਤਾਂ ਕਿਤੇ। ਤੂੰ ਅਖੇ 30 ਰੋਜ਼ੇ ਰੱਖੇ ਨੇ, ਪੰਜ ਨਵਾਜ਼ਾਂ ਵੀ ਪੜ੍ਹੀਆਂ ਨੇ, ਜੇ ਤੂੰ ਗਲਤੀ ਕਰ ਗਿਆ ਕੋਈ ਫਿਰ ਕੁਰਹਿਤ, ਉਹਦਾ ਧਿਆਨ ਰੱਖੀ ਕਿਤੇ ਹੰਕਾਰ ਹੀ ਕਰ ਜਾਏ, ਥਾਂ ਥਾਂ ਤੇ ਪ੍ਰਚਾਰ ਕਰਦਾ ਫਿਰੇ ਆਪਣਾ। ਮੈਂ ਤਾਂ 30 ਰੋਜ਼ੇ ਰੱਖਦਾ ਜੀ, ਪੰਜ ਨਵਾਜ਼ਾਂ ਪੜ੍ਹੀ ਦੀਆਂ ਨੇ, ਕਿਤੇ ਆਪਣਾ ਪ੍ਰਚਾਰ ਹੀ ਦੁਨੀਆਂ 'ਚ ਕਰਦਾ ਫਿਰੇ, ਮਤਾਂ ਕਿਤੇ ਹੰਕਾਰ ਕਰ ਜਾਵੇਂ, ਮਤਾਂ ਕਿਤੇ ਕਾਮ ਕਰੋ ਲੋ ਮੋਹ ਹੰਕਾਰ ਤੈਨੂੰ ਕੱਟ ਜਾਣ। ਇਹਨਾਂ ਸੱਪਾਂ ਸ਼ਤਾਨਾਂ ਦਾ ਧਿਆਨ ਰੱਖਣਾ ਪੈਂਦਾ। ਨਾਨਕ ਆਖੈ ਰਾਹ ਪੈ ਚੱਲਣਾ। ਹੁਣ ਗੁਰੂ ਨਾਨਕ ਦੇਵ ਜੀ ਕਹਿੰਦੇ, ਕਾਜੀ ਤੂੰ ਆਖਦਾ ਕਿ ਮੈਂ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਰਸਤੇ 'ਤੇ ਚੱਲਦਾ ਜੀ। ਚੰਗੀ ਗੱਲ ਹੈ, ਬਜ਼ੁਰਗਾਂ ਦੇ ਕਹੇ ਅਨੁਸਾਰ ਬੰਦੇ ਨੂੰ ਚੱਲਣਾ ਚਾਹੀਦਾ, ਪਰ ਅਸੀਂ ਇਹ ਕਹਿੰਦੇ ਤੂੰ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਰਾਹ ਉੱਪਰ ਨਹੀਂ ਚੱਲਦਾ, ਕਿਉਂਕਿ ਕਾਰਜ ਦੁਆਰਾ ਕਾਰਨ ਦਾ ਅਨੁਮਾਨ ਹੁੰਦਾ। ਜੇ ਤੂੰ ਬਜ਼ੁਰਗਾਂ ਦੇ ਦੱਸੇ ਹੋਏ ਰਾਹ ਉੱਤੇ ਚੱਲਦਾ, ਫਿਰ ਮਾਲ ਧਨ ਕਿਤਕੂ ਸੰਜਿਆ ਹੀ। ਕਹਿੰਦੇ ਮਾਲ ਧਨ ਨੂੰ ਫਿਰ ਕਿਤਕੂ ਕਿਸ ਵਾਸਤੇ ਸੰਜਿਆ ਹੀ, ਤੂੰ ਭਾਵ ਇਕੱਠਾ ਕਰ ਰਿਹਾ। ਇਹ ਇੱਕ ਤੇਰਾ ਉੱਪਰਲਾ ਦਿਖਾਵਾ। ਦੇਖੋ ਜੀ, ਅਸੀਂ ਤਾਂ ਬਜ਼ੁਰਗਾਂ ਦੀਆਂ ਗੱਲਾਂ 'ਤੇ ਚੱਲਦੇ ਹਾਂ, ਅਸੀਂ ਤਾਂ ਜੀ ਮਹਾਰਾਜ ਦੇ ਆਖੇ ਲੱਗਦੇ ਹਾਂ, ਪਰ ਮਹਾਰਾਜ ਕਹਿੰਦੇ ਇਕੱਠਾ ਤਾਂ ਸਭ ਕੁਛ ਹੀ ਕਰੀ ਜਾਂਦਾ, ਕਿੱਥੇ ਲੈ ਕੇ ਜਾਣਾ। ਜਿਵੇਂ ਦੁਨੀ ਚੰਦ ਨੂੰ ਮਹਾਰਾਜ ਨੇ ਉਪਦੇਸ਼ ਕੀਤਾ, ਕਾਰੂ ਨੂੰ ਉਪਦੇਸ਼ ਕੀਤਾ, ਮਲਕ ਭਾਗੋ ਨੂੰ ਉਪਦੇਸ਼ ਕੀਤਾ, ਉਹਨਾਂ ਨੂੰ ਸਮਝਾਇਆ ਸੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ
माल धन दे त्यागण वालियां गल्लां सुन के काजी ते मुल्ला ने कहा तुसी बड़े मौले हो रब दे बंदे हो तो यह दसो कि कदे माल धन दे त्यागण नाल भी गुजारा हो सकता बंदे दा भई जे असी छड़ दईए सारा कुछ फिर तो बच्चे रोटी कित्थों खाणगे आ किवें होएगा दुनियावी गल जी कीती जिवें अजकल लोग करते ने सतगुरु सांझा उपदेश आपां सारयां नूं करके समझाउंदे ने कहिंदे मैं मौला नहीं मौला तां परमात्मा ही है सोई मौला जिन जग मौलिया हरिया किया संसार कहिंदे उह परमात्मा ही मौला जिन्हें सारे जगत नूं मौलिया तों भाव खिड़ाया अते सारे संसार नूं हरा भरा कीता वो परमात्मा ही मौला जी ने सारे जगत नूं मौलाया और काजी कहण लगा मौलाए दा की अर्थ है महाराज कहिंदे हरिया किया संसार जी ने सारे संसार नूं हरा भरा कीता आव खाक जिन बंद रहाई धन सिरजनहार जिस परमात्मा ने आव हुंदा पानी खाक हुंदा पृथ्वी धरती आदि के जिहड़े पंज तत्तां करके सारी सृष्टि बंध के रखी हुई है आब पानी खाक धरती दे राही जिन्हें बंद रहाई सारी धरती नूं बन के रखिया होया है पंज तत्तां नूं अपने काबू च रखिया होया है फिर धन उह सृजनहार परमात्मा जिस परमात्मा ने दस हिस्से पानी वधीक हुंदिया भी खाक पृथ्वी नूं अपनी शक्ति द्वारा जल विच इस तरह बन के रखिया जो पानी इहनूं ना गाल सकदा ना डोब सकदा धरती नूं धरती नूं कोई असर नहीं पैंदा उस पानी दा इस करके ये भी धनता दे योग है परमात्मा ने यह चीज की है जिहड़ी इस करके वह वाहिगुरु धनता दे योग है मरना मुल्ला मरना हे मुल्ला तैं भी मर जाना है काजी तैं भी मर जाना है दुनिया च रहना किसे ने महाराज सच्चे पातशाह कहिंदे ने ये जदों संसार दे अंदर जीव आया हरेक जीव ने मर जाना है फिर असी जिहड़ा इन्ना कुछ करदे हां दुनिया अंदर वितों वध ही करी जांदे हां इन्ना जोर उधर लाउणा सी जिधर जोड़ना सी जिथे जिहड़ा लैके जाणा सी जिहड़ा छड्ड के जाणा उहदे ते जोर ना लाओ भी करतार हों डरना रहाओ फिर भी परमात्मा कोलों डरना चाहीदा क्योंकि पता नहीं जिंदगी विच की सजा देवे परमात्मा तो हमेशा भय रखो अपने मन दे अंदर महाराज कहने मुला जिसने करतार वाहिगुरु ने डर धार के जीवित भाव तो मरना किया ना वो फिर मरदा नहीं कदे जीवित भाव तो मरना चंगा भाव जीव पुणे विचों निकल जाना चंगा मैं जीव हां नहीं कहना मैं जीव नहीं हां मैं की हां मैं आत्मा हां आत्मा दे विच रहिंदिया होया फिर परमात्मा नूं ध्याईए तां बहुत सौखा रस्ता है आत्मा ही परमात्मा है तां तूं मुल्ला तां तूं काजी जान है नाम खुदाई तां ही तूं श्रेष्ठ मुल्ला है तां ही तूं अच्छा एक काजी है जेकर खुदाई जिहड़ी है ना सृष्टि दे मालक खुदा दे नाम नूं जानना करें जिस वेले मुल्ला ने अपनी पढ़ी हुई विद्या दा बहुत सारा माण कीता सतगुरु महाराज सच्चे पातशाह कहिंदे ने इह माण नहीं करीदा क्योंकि मसीत विच जिहड़ा लड़कियां नूं फारसी इलम पढ़ाउंदा उहनूं मुल्ला कहिंदे ने जिहड़ा न्याय करदा बैठ करके उहनूं काजी कहिंदे ने इस करके सतगुरु कहिंदे ने इह जिहड़ा पढ़ाउण दा पढ़े होए विद्या दा माण हंकार है जे बहुतेरा पढ़िया होवै को रहै ना भरिया पाई महाराज कहने जे कोई बहुता ही सारा पढ़िया हो जिन्ना मर्जी पढ़ जे बंदा तो मौत दे सामने तो कोई ना ठहर सकता जिन्ना मर्जी पढ़िया हो जिस वेले पाई तो भाव दाणिया नाल यह पाई हुंदी पुराने समय दे विच पाई एक मिनती दे भांडे दा नाम सो चार चड़ोपियां दा एक टोपा हुंदा ते चार टोपियां दी एक पाई हुंदी है पड़ोपी विच अध सिर दाणे हुंदे टोपी विच दो सिर दाणे हुंदे ने ते पाई विच अठ सेर दाने हुंदे ने इस तरह ये मिनती दे भांडे हुंदे ने तां फिर रहिंदा कोई नहीं झट उहनूं उल्ट दिंदे भांडा भरिया मिणिया बोरी च पाता मिनती पुराणी हुंदी सी इह भांडे राही मिनती करनी पाई एक इस तरह दी वी चीज़ सी कि उहदे विच बिल्कुल छोटी जी गली करके कौली दे विच पाणी वाली बाल्टी च रख देणी
ਉਹਦੇ ਵਿੱਚ ਹੌਲੀ ਹੌਲੀ ਪਾਣੀ ਥੱਲਿਓਂ ਪਈ ਜਾਂਦਾ ਵੱਡਾ ਸਾਰਾ ਭਾਂਡਾ ਛੋਟਾ ਭਾਂਡਾ ਜਦੋਂ ਕੌਲੀ ਡੁੱਬ ਗਈ ਤਾਂ ਸਮਝਣਾ ਅੱਧਾ ਘੰਟਾ ਹੋ ਗਿਆ ਐਂ ਟਾਈਮ ਮਿਣਦੇ ਹੁੰਦੇ ਸੀ ਪੁਰਾਣੇ ਵੱਡਾ ਬਾਟਾ ਲੈ ਕੇ ਉਹਦੇ 'ਚ ਮੜੀ ਜਿਹੀ ਗਲੀ ਕਰਕੇ ਪਾਣੀ ਵਾਲੀ ਬਾਲਟੀ 'ਚ ਸਿੱਧਾ ਰੱਖ ਦੇਣਾ ਖਾਲੀ ਥੱਲਿਓਂ ਮਾੜਾ ਪਾਣੀ ਉਹ 'ਚ ਪਈ ਜਾਂਦਾ ਉਹ 'ਚ ਭਰ ਕੇ ਡੁੱਬ ਜਾਂਦਾ ਉਦੋਂ ਕੜਿਆਲੀ ਇੱਕ ਘੰਟਾ ਬਜਾ ਦਿੰਦਾ ਵੀ ਇੱਕ ਘੰਟਾ ਹੋ ਗਿਆ ਹੁਣ ਪੁਰਾਣੀ ਮਹਾਰਾਜ ਉਸ ਕਰਕੇ ਕਹਿੰਦੇ ਕੋ ਰਹਿ ਨਾ ਭਰੀਐ ਪਾਈ ਮਿਣਤੀ ਵਾਲਾ ਭਾਂਡਾ ਖਾਲੀ ਕਰ ਹੀ ਦਿੰਦੇ ਨੇ ਫਿਰ ਮਿਣ ਮਿਣ ਕੇ ਇਸੇ ਤਰ੍ਹਾਂ ਸਰੀਰ ਰੂਪ ਪਾਈ ਜਿਸ ਵੇਲੇ ਸਵਾਸਾਂ ਰੂਪ ਦਾਣਿਆਂ ਨਾਲ ਭਰ ਗਈ ਸਵਾਸ ਭਾਵ ਪੂਰੇ ਹੋ ਗਏ ਤਾਂ ਕੋਈ ਨਹੀਂ ਰਹਿੰਦੀ ਉਹਨੂੰ ਹੋਰ ਜੂਨ ਵਿੱਚ ਪਾ ਦਿੰਦੇ ਫਿਰ ਜਿਵੇਂ ਭਾਂਡਾ ਭਰ ਕੇ ਬੋਰੀ 'ਚ ਉਲਟਾ ਤਾ ਫਿਰ ਭਰਿਆ ਫਿਰ ਉਲਟਾ ਤਾ ਗਿਣਤੀ ਕਰਦੇ 2, 3, 4 ਇਸੇ ਪ੍ਰਕਾਰ ਮਹਾਰਾਜ ਕਹਿੰਦੇ ਜਦੋਂ ਐਸ ਜੂਨ ਵਿੱਚ ਸਵਾਸ ਖਤਮ ਹੋ ਗਏ ਤਾਂ ਤੈਨੂੰ ਫਿਰ ਹੋਰ ਕੱਪੜਾ ਦੇ ਦੇਣਗੇ ਸਰੀਰ ਰੂਪ ਕੱਪੜਾ ਮਨੁੱਖਾ ਜਨਮ ਮਿਲ ਜਾਏਗਾ ਚੰਗੇ ਕਰਮ ਹੋਣਗੇ ਜੇ ਕਿਤੇ ਹੋਰ ਧਿਆਨ ਰਹਿ ਗਿਆ ਇੱਧਰ ਉੱਧਰ ਫਿਰ ਕਿਸੇ ਜਾਨਵਰ ਦੀ ਜੂਨੀ 'ਚ ਫਿਰ ਪੈ ਜਾਏਗਾ ਜਿਵੇਂ ਭਰੀ ਹੋਈ ਪਾਈ ਨੂੰ ਪਲਟੀਏ ਤਾਂ ਉਹਦੇ ਵਿੱਚ ਕੋਈ ਦਾਣਾ ਨਹੀਂ ਰਹਿੰਦਾ ਇਵੇਂ ਅਵਸਥਾ ਦੇ ਪੂਰੇ ਹੋਣ 'ਤੇ ਸਰੀਰ ਰੂਪ ਪਾਈ 'ਚ ਕੋਈ ਸਵਾਸਾਂ ਦਾ ਦਾਣਾ ਨਹੀਂ ਰਹਿੰਦਾ ਬਹੁਤ ਨਾ ਚੱਸਾ ਬਿਲੰਬ ਭਰੀਐ ਪਾਈਐ ਜੇ ਜਰਵਾਣਾ ਪਰ ਹਰਾ ਜਰ ਵੇਸ ਕਰੇਂਦੀ ਆਈਐ ਕੋ ਰਹਿ ਨਾ ਭਰੀਐ ਪਾਈਐ ਇਹ ਪਾਈਐ ਦਾ ਅਰਥ ਇਕੱਲਾ ਪਾਈਐ ਨਹੀਂ 250 ਗ੍ਰਾਮ ਹੈ ਪਾਈਐ ਦਾ ਅਰਥ ਹੈ ਤੋਂ ਭਾਵ ਇਹ ਜਿਹੜੀ ਪਾ ਹੁੰਦੀ ਹੈ ਪਾਈ ਜਿਹਦੇ ਨਾਲ ਮਿਣਤੀ ਕੀਤੀ ਜਾਂਦੀ ਹੈ ਸੋਈ ਕਾਜੀ ਜਿਹਨੇ ਆਪ ਤਜਿਆ ਇੱਕ ਨਾਮ ਕੀਆ ਆਧਾਰ ਸਤਿਗੁਰੂ ਕਹਿੰਦੇ ਅਸੀਂ ਤਾਂ ਤੁਹਾਨੂੰ ਚੰਗਾ ਕਾਜੀ ਜਾਣਦੇ ਹਾਂ ਜਿਹਨੇ ਆਪਾ ਭਾਵ ਹੰਕਾਰ ਮਾਰਿਆ ਜੇ ਤੁਸੀਂ ਹੰਕਾਰ ਮਾਰਿਆ ਬਾਕੀ ਫਿਰ ਤਾਂ ਤੁਸੀਂ ਕਾਜੀ ਹੋ ਜੇ ਹੰਕਾਰ ਹੀ ਨਹੀਂ ਮਰਿਆ ਫਿਰ ਕਾਹਦੇ ਕਾਜੀ ਹੋ ਇੱਕ ਵਾਹਿਗੁਰੂ ਦੇ ਨਾਮ ਦਾ ਆਸਰਾ ਗ੍ਰਹਿਣ ਕੀਤਾ ਜਿਨ੍ਹਾਂ ਨੇ ਨਾਮ ਅੱਲਾ ਦਾ ਲਿਆ ਉਹਨਾਂ ਨੇ ਨਾਮ ਦਾ ਆਸਰਾ ਗ੍ਰਹਿਣ ਕੀਤਾ ਹੰਕਾਰ ਦਾ ਤਿਆਗ ਕੀਤਾ ਨਾਮ ਦਾ ਆਸਰਾ ਲਿਆ ਪਰਮਾਤਮਾ ਕਿੱਥੇ ਵਾਸਾ ਕਰਦਾ ਹੈ ਪੀ ਹੋਸੀ ਜਾਏ ਨਾ ਜਾਸੀ ਸੱਚਾ ਸਿਰਜਣ ਹਾਰ ਉਹ ਵਾਹਿਗੁਰੂ ਹੁਣ ਵਰਤਮਾਨ ਸਮੇਂ ਵਿੱਚ ਹੈ ਭੀ ਤੋਂ ਮਤਲਬ ਪਿੱਛੇ ਵੀ ਸੀ ਹੋਸੀ ਅੱਗੇ ਨੂੰ ਵੀ ਹੋਵੇਗਾ ਸੱਚਾ ਸਿਰਜਣ ਹਾਰ ਉਹ ਸੱਚਾ ਸਿਰਜਣ ਹਾਰ ਪਰਮਾਤਮਾ ਜਾਏ ਨਾ ਜਾਸੀ ਜੰਮਦਾ ਨਹੀਂ ਜਾਏ ਦਾ ਅਰਥ ਜੰਮਣਾ ਨਾ ਜਾਸੀ ਮਰ ਕੇ ਜਾਂਦਾ ਨਹੀਂ ਕਿਉਂਕਿ ਉਹ ਵਾਹਿਗੁਰੂ ਸਾਰਿਆਂ ਦਾ ਸਿਰਜਣੇ ਵਾਲਾ ਪਰਮਾਤਮਾ ਉਹਨੇ ਕਿੱਥੇ ਜਾਣਾ ਨਾ ਜਾਣਾ ਨਾ ਆਉਣਾ ਪਰਮਾਤਮਾ ਤਾਂ ਆਪਣੇ ਕੋਲ ਹੀ ਹੈ ਬੰਦਾ ਨਿਸ਼ਚਾ ਨਹੀਂ ਕਰਦਾ ਕਿਉਂਕਿ ਅਸਲ ਵਿੱਚ ਬੰਦੇ ਦੀ ਮਨਸ਼ਾ ਉਹਨੂੰ ਮਿਲਣ ਦੀ ਹੈ ਨਹੀਂ ਗੱਲਾਂ ਹੀ ਕਰਦਾ ਸੋ ਜੇ ਕੋਈ ਮਹਾਤਮਾ ਬ੍ਰਹਮ ਗਿਆਨੀ ਮਹਾਂਪੁਰਸ਼ ਬੈਠੇ ਨੇ ਬਾਰ ਬਾਰ ਕੋਈ ਬੰਦਾ ਤੁਰਿਆ ਜਾਂਦਾ ਕਹਿਣ ਲੱਗਿਆ ਬੈਠ ਗਿਆ ਲਾਗੇ ਜਿਵੇਂ ਅੱਜ ਕੱਲ੍ਹ ਲੋਕ ਪ੍ਰਸ਼ਨ ਜਿਹਾ ਕਰਦੇ ਨੇ ਵੀ ਸ਼ਰਾਰਤ ਜੀ ਮਨ ਚਲੇ ਜੇ ਕਹਿੰਦਾ ਮਹਾਤਮਾ ਜੀ ਪਰਮਾਤਮਾ ਹੁੰਦਾ ਹੈ ਪਰਮਾਤਮਾ ਕਿ ਪੱਕੀ ਗੱਲ ਕਹਿੰਦੇ ਹੈ ਬੇਟਾ ਪਰਮਾਤਮਾ ਹੈ ਕਹਿੰਦੇ ਦਿਖਾ ਸਕਦੇ ਹੋ ਜਿਵੇਂ ਅੱਜ ਕੱਲ੍ਹ ਦੇ ਲੋਕ ਵੀ ਕਹਿੰਦੇ ਦਿਖਾ ਸਕਦੇ ਹੋ ਮਹਾਂਪੁਰਸ਼ ਬ੍ਰਹਮ ਗਿਆਨੀ ਸੀ ਕਹਿੰਦੇ ਅੱਛਾ ਤੂੰ ਐਂ ਕਰ ਦੇਸੀ ਇਸ਼ਨਾਨ ਕਰਕੇ ਸਾਫ਼ ਸੁਥਰੇ ਵਸਤਰ ਪਹਿਨ ਕੇ ਆ ਇੱਥੇ ਮੇਰੇ ਕੋਲ ਬੈਠ ਕੇ ਵਾਹਿਗੁਰੂ ਕਰ 2 ਘੰਟੇ ਤੈਨੂੰ ਮੈਂ ਪ੍ਰਤੀਤ ਕਰਾ ਦਿਆਂਗਾ ਉਹਦਾ ਪ੍ਰਕਾਸ਼ ਦਇਆ ਦੇ ਘਰ 'ਚ ਆ ਗਏ ਮਹਾਂਪੁਰਸ਼ ਵੀ ਚਲੋ ਬਾਕੀ ਦੁਨੀਆਂ ਤਾਂ ਪਦਾਰਥ ਮੰਗਣ ਆਉਂਦੀ ਇੱਕ ਤਾਂ ਬੰਦਾ ਆਇਆ ਰੱਬ ਦਾ ਉਹ ਬੰਦੇ ਨੇ ਸੋਚਿਆ ਘਰ ਜਾਊਂ ਕੱਪੜੇ ਪਾਊਂ ਅਤੇ ਮੈਨੂੰ ਟਾਈਮ ਲੱਗ ਜਾਣਾ ਕਹਿੰਦਾ ਮੈਂ ਤਾਂ ਮਹਾਤਮਾ ਜੀ ਦੁਕਾਨ ਖੋਲ੍ਹਣੀ ਜਾ ਕੇ ਫਿਰ ਕਿਤੇ ਸਹੀ ਉਹ ਕਹਿੰਦੇ ਚੰਗਾ ਬਈ ਤੇਰੇ ਕਰਮਾਂ 'ਚ ਪਰਮਾਤਮਾ ਦਰਸ਼ਨ ਨਹੀਂ ਹੈਗੇ ਤੂੰ ਤਾਂ ਮਾਇਆ ਦਾ ਪੁਜਾਰੀ ਹੈ ਇਸ ਕਰਕੇ ਜਿਹੜੀਆਂ ਗੱਲਾਂ ਕਰਨੀਆਂ ਨੇ ਰੱਬ ਕਿੱਥੇ ਹੈ ਰੱਬ ਤਾਂ ਕਿੱਥੇ ਵਿੱਚ ਤਾਂ ਉਹਦੇ ਬੈਠੇ ਹਾਂ ਆਪਾਂ ਸਮੁੰਦਰ ਦੀ ਮੱਛੀ ਸਮੁੰਦਰ 'ਚ ਘੁੰਮਦੀ ਫਿਰਦੀ ਹੈ ਮੱਛੀਆਂ ਨੂੰ ਪੁੱਛਦੀ ਹੈ ਭੈਣ ਸਮੁੰਦਰ ਕਿੱਥੇ ਗਏ ਮੈਂ ਵੀ ਸਮੁੰਦਰ ਜਾਣਾ ਉਹ ਕਹਿੰਦੀ ਸਮੁੰਦਰ ਵਿੱਚ ਤਾਂ ਘੁੰਮ ਰਹੀ ਤੂੰ ਸਮੁੰਦਰ ਵਿੱਚ ਬੈਠੇ ਹਾਂ ਆਪਾਂ ਪਰਮਾਤਮਾ ਦੇ ਵਿੱਚ ਹੀ ਤਾਂ ਬੈਠੇ ਹਾਂ ਉਹ ਸਾਡੇ ਹਿਰਦੇ ਵਿੱਚ ਹੈ ਇਸ ਕਰਕੇ ਸਾਗਰ ਮਹਿ ਬੂੰਦ ਬੂੰਦ ਮਹਿ ਸਾਗਰ ਸਿਰਫ ਅਨੁਭਵ ਦਾ ਹੈ ਵਿਸ਼ਾ ਉਹ ਵਾਹਿਗੁਰੂ ਕਹਿ ਕੇ ਇਹਨੂੰ ਅਨੁਭਵ ਕਰਨਾ ਹੈ
सो अंतर सो बाहर अनंत घट घट व्याप रहा भगवंत धरन माहे आकाश पाताल सर्व लोक पूर्ण प्रतपाल। वाहिगुरु तो सारिआं विच हुण भी है, टाइम नहीं है तेरे कोल पर देखण दा, मेहनत करनी पैंदी है। इस करके तू कोशिश करके मेहनत करें उन्हों कोल जाने। पंज वक्त निवाज गुजार है पढ़ै कतेब कुराणा, भावें तू कहिंदे पंजां समयां विच नवाजां नूं भी गुजारदा है, पढ़दा है। पहली नवाज पढ़दा है फजर की सूर चढ़न तों एक घड़ी पहला जिहड़ी बाबे आदम ने पढ़ी। दूजी नवाज जोहर की 12 बजे तों पिछों 1 बजे दे करीब इब्राहिम ने जिहड़ी पढ़ी। तीजी नवाज असर दी लौडे वेले 4 घड़ी दिन रहिंदे पढ़नी, यूनस ने पढ़ी। सियाल विच 4 बजे, गर्मी विच 6 बजे। चौथी नवाज हुंदी मगरबी दिन दे छुपण वेले ईसा ने पढ़ी। पंजवीं नवाज हुंदी ईसा दी 4 घड़ी रात गई तो पढ़ी, मूसे पैगंबर ने पढ़ी। सियाल विच 8 बजे, गर्मी विच 9 बजे दे करीब पढ़दे ने। 4 किताबां जिहड़ियां कुरान अंजील तौरेत जंबूर। 5 वक्त निवाज गुजार है पढ़े कतेब कुराणा, कुरान शरीफ आदिक 4 किताबां नूं भी पढ़दा है। पर एक गल याद रख, नानक आखै गोर सदे रहो पीना खाना। पाठ दी शुद्धि नाल ही कर लियो। नानक आखै गोर सदे पाठ नहीं करना, सदे थोड़ा जिहा सद्दण वाली है ना ये वाचक, इस करके इउं बोलना। नानक आखै गोर सदे रहो पीना खाना। सतगुरु कहिंदे काजी जिस वेले तैनू गौर सदेगी, कबर बुलावेगी, मौत आवेगी, उस वेले तेरा खाना पीना इत्थे ही रह जाना सार। गौर तो भाव वैरागमई बचना द्वारा जिहड़ा बंदे नू इउं समझाउंदे ने कि संसार विच तां तू अनेकां दोस्तां मित्रां नाल चलदा, पर अंत नू तू मेरे विच ही आ के पैणा है। फरीदा इट सिराणे भोए सवण, कीड़ा लड़े मास, केतड़िया युग वापरे इकत पया पास। मुड़ के पक्का ही सौ जाना, हिलना ही नहीं। किन्ने युग तक उस तरह ही शरीर गौर च पिया रहिंदा। यह महाराज ने बहुत अच्छा समझाया। काजी मुला संसार के अंदर सतगुरु का किसी नाल वैर विरोध नहीं है। कोई भी आ गया महाराज की निगाह विच सारिया च इको ही जोत वरत रही है। सतगुरु सदा ही दयाल ने, चाहते ने हरेक कोई तर जाए।